ਸਵਾਗਤ ਆ ਦੋਸਤੋ ਆਜ਼ਾਦ ਡੈਰੀ ਫਾਰਮ ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9780202513। ਅੱਜ ਦੀ ਵੀਡੀਓ ਦੋਸਤੋ ਪਿੰਡ ਟਹਿਣਾ ਤਹਿਸੀਲ ਅਤੇ ਜ਼ਿਲ੍ਹਾ ਨੂੰ ਫਰੀਦਕੋਟ ਰਹਿਣ ਦਾ। ਅੱਜ ਦੀ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ ਤੋਕੜ ਗੱਬਣ ਪਲੱਸ ਗਰਮੀ ਦਾ ਤੋਹਫ਼ਾ। ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਹਾਂ, ਕੱਦ ਕਾਰਡ ਪੂਰਾ ਵੱਡਾ ਹੀ ਇਹਦਾ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬਾਈ। ਨਾਮ ਤੇ ਡਰੈਸ ਦੱਸ ਦੋ ਜੀ। ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਆ ਜੀ। ਮੋਬਾਈਲ ਨੰਬਰ ਬੋਲ 9644482248। 9644482248। ਠੀਕ ਆ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲਦਾ ਰਹਿਣਾ ਹੈਗਾ। ਜਿਹੜੇ ਵੀ ਨੂੰ ਜਾਨਵਰ ਚਾਚੇ ਬਾਈ ਨਾਲ ਕਾਲ ਕਰ ਲਿਓ। ਤੇ ਬਾਈ ਸ਼ੁਰੂਆਤ ਕਰ ਲਈਏ ਸਵੈਟ ਦੀ, ਬਾਈ ਇਹਦੀ ਕੀ ਡਿਟੇਲ ਹੈ? ਸ਼ਾਹੀਵਾਲ ਚ ਪੈਂਦੀ ਹੈ ਇਹ? ਸ਼ਾਹੀਵਾਲ ਤੇ ਜਰਸੀ ਦਾ ਕ੍ਰੋਸ ਆ ਬਾਈ। ਸ਼ਾਹੀਵਾਲ ਤੇ ਜਰਸੀ ਦਾ? ਹਾਂਜੀ, ਚੋਈ ਚੋਈ ਦੀ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਬਹਿ ਕੇ ਥੱਲੇ ਇਹਨੂੰ ਚੋਈ ਆ। ਠੀਕ ਆ। ਹਾਂ ਤੇ ਥਣਾ ਦੀ ਓਕੇ? ਥਣਾ ਦੀ ਓਕੇ, ਆਪਣੀ ਗਰੰਟੀ ਆ। 5.5 ਮਹੀਨਿਆਂ ਦੀ ਚੈੱਕ ਪਾਸ ਆ, ਉੱਥੋਂ ਆਪਾਂ ਚੈੱਕ ਕਰਾ ਕੇ ਲਿਆਂਦੀ। ਜਿਹੜਾ ਘਰੇ ਆ ਕੇ ਲਊਗਾ ਆਪਾਂ ਘਰੋਂ ਚੈੱਕ ਕਰਾ ਕੇ ਦੇਣੀ ਹੈਗਾ। ਠੀਕ ਆ। ਤੋਕੜ ਗੱਬਣਾ? ਤੋਕੜ ਗੱਬਣਾ ਜੀ। ਦੁੱਧ ਕਿੰਨਾ ਰੈਡੀ ਆ? ਦੁੱਧ ਇਹਦਾ ਆਪਾਂ ਉੱਥੇ 7 ਲੀਟਰ ਮਾਰੇ ਆ। ਠੀਕ ਆ। ਪਰ ਮੇਰੇ ਕੋਲੇ ਹੈਗਾ 4। ਤੇ ਉਹ ਪਿੱਛੋਂ ਹਰੇ ਖਾਂਦੀ ਆਈ ਆ, ਹਜੇ ਇਹਨੇ ਪੱਠੇ ਰਜਵੇਂ ਖਾਧੇ ਨੀਗੇ। ਠੀਕ ਆ। ਉਹਦੇ ਕਰਕੇ ਕਿਲੋ ਖੰਡ ਘਟੀ ਹੋਈ ਆ। 6 ਮੰਨ ਕੇ ਆਵੇ ਜਿਹਨੇ ਵੀ ਲੈ ਕੇ। ਠੀਕ ਆ। 6 ਭਾਵੇਂ ਕੋਈ 2 ਟਾਈਮ ਚਵਾਈ ਕਰ ਲੇ, ਭਾਵੇਂ 4 ਟਾਈਮ ਕਰੇ ਕੋਈ। ਠੀਕ ਆ, ਸਹੀ ਆ। 6 ਕਿਲੋ ਦੁੱਧ ਆ ਤੇ 5.5 ਮਹੀਨੇ ਦੀ ਗੱਬਣ। ਸੂਆ ਕਿੰਨਵਾਂ ਸੁਣਦੀ ਅੱਗੇ? ਬਈ ਪਹਿਲਾਂ ਉਹਨਾਂ ਨੇ ਸੂਈ ਦੱਸੀ ਆ, ਆਪਾਂ ਦੂਜੇ ਮੰਨ ਲਈਏ ਜਾਂ ਤੀਜੇ ਮੰਨ ਲਈਏ, ਦੂਜੇ ਵਾਸਤੇ ਗੱਬਣ ਮੰਨ ਲਾ, ਭਾਵੇਂ ਤੀਜੇ ਵਾਸਤੇ ਗੱਬਣ ਮੰਨ। ਠੀਕ ਆ। ਭਾਵੇਂ ਕੋਈ ਪਹਿਲਾਂ ਸੂਆ ਸੂਈ ਵੀ ਮੰਨ ਲਗੇ, ਭਾਵੇਂ ਦੂਜਾ ਮੰਨ ਲਗੇ। ਹਾਂ ਸਹੀ। ਤੋਰ ਕੇ ਦਿਖਾ ਦਿੰਦਾ ਮੈਂ ਦੋਸਤੋ। ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਗਰਮੀ ਦਾ ਤੋਹਫਾ ਪਲੱਸ ਤੋਕੜ ਗੱਬਣਾ। ਇੱਕ ਥੋੜਾ ਜਣਾ ਕੱਦ ਕੱਢ ਦੀ ਗੱਲ ਕਰਕੇ, ਪਸ਼ੂ ਸੀਗੇ ਘਰ ਦੇ ਮਗਰ। ਅੱਛਾ। ਉੱਥੇ ਬੰਦੇ ਬੁੰਦੇ ਨਹੀਂ ਸੀ ਜਾਂਦੇ। ਠੀਕ ਆ। ਤਾਂ ਇੱਕ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ। ਅੱਛਾ, ਤਾਂ ਕਰਕੇ ਥੋੜਾ ਜਿਹਾ ਕਰਦੀ। ਉਚਵਾਈ ਦੀ ਚੰਗੀ ਪੂਰੀ? ਜਮਾਂ ਜਮਾਂ ਚੰਗੀ ਬਾਈ। ਠੀਕ ਆ। ਜਿਵੇਂ ਮਰਜ਼ੀ ਕੋਈ ਬੈਠਾ ਰਹੇ ਆ, ਬੇਫਿਕਰ ਹੋ ਕੇ ਆਵੇ। ਠੀਕ ਆ। ਸਹੀ ਦੋਸਤੋ, ਚਵਾਈ ਦੀ ਤੇ ਸਣਾ ਦੀ ਓਕੇ, ਉਹਦੇ ਵੱਲੋਂ ਬੇਫਿਕਰ ਹੋ ਕੇ ਆ ਜਾਓ। ਕੈਮਰੇ ਤੋਂ ਥੋੜਾ ਜਿਹਾ ਉਪਰਾ ਜ਼ਰੂਰ ਕਰਦੀ ਆ। ਜਿੱਥੋਂ ਆਈ ਆ ਵੀ ਉੱਥੇ ਬੰਦੇ ਕੋਈ ਜਾਗਾ ਨਹੀਂ ਸੀ ਬਾਈ ਦੇ, ਦੱਸਦਾ ਸੀ ਵੀ ਪਸ਼ੂ ਉਸ ਹੋਣਾ ਰੱਖੇ ਹੋਏ ਸੀ। ਬਾਕੀ ਜੇ ਆਪਾਂ ਦੇ ਕੱਦ ਕਾਰਡ ਦੀ ਗੱਲ ਕਰੀਏ, ਕੱਦ ਕਾਰਡ ਤੇ ਜੇ ਲੰਬਾਈ ਤੁਸੀਂ ਦੇ ਸਕਦੇ ਹੋ, ਦੂਰ ਆਪਾਂ ਚੈੱਕ ਕਰ ਲਈਏ, ਲੰਬਾਈ ਵਾਕਈ ਚੰਗੀ ਆ ਪੂਰੀ ਵਜਨ ਜਾਣ ਚ। ਸੱਜਣ ਨੇ ਕੋਈ ਪਤਾ ਵੀ ਦੁੱਧ ਕਿੰਨਾ ਕੁ ਪਾਇਆ ਹੋਊਗਾ? ਬਾਈ 15 ਲੀਟਰ ਉਹਨਾਂ ਨੇ ਦੱਸਿਆ। ਹੁਣ ਆਪਾਂ ਨੂੰ ਵੀ ਪਤਾ, ਜਿਹੜੀ 5.5 ਮਹੀਨੇ ਦੀ ਗੱਬਣ ਜਿਹੜੀ 7 ਕਿਲੋ ਦੁੱਧ ਦੇਈ ਜਾਂਦੀ ਆ, ਤੇ ਉਹ ਕਿਵੇਂ ਨਾਲ ਦੁੱਧ ਕੱਢਿਆ ਹੋਊਗਾ ਉਹਨੇ। ਠੀਕ ਹੈ। ਜੇ ਇਹਦੇ ਥੱਲੇ 10 ਕਿਲੋ ਹੁੰਦਾ ਤੇ 7 ਕਿਲੋ ਤੋਕੜ ਗੱਬਣ ਨਹੀਂ ਸੀ ਦਿੰਦੇ। ਠੀਕ ਹੈ, ਸਹੀ ਹੈ। ਦੋਸਤੋ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ, ਰੰਗ ਰੂਪ ਚੈੱਕ ਕਰ ਲਓ, ਵਜਨ ਦੀ ਗੱਲ ਕਰਕੇ ਵਜਨ ਵੀ ਬਹੁਤ ਆ। ਥਣਾ ਵੱਲੋਂ ਬੇਫਿਕਰ ਹੋ ਕੇ ਆ ਜਾਓ, 4 ਹੀ ਥਣਾ। ਥਣਾ ਦੀ ਆਪਣੀ ਗਰੰਟੀ ਆ ਯਾਰ, ਬੰਦਾ ਘਰੇ ਬੈਠਿਆਂ ਤੋਂ ਬੰਦਿਆਂ ਤੋਂ ਪੈਰ ਵੀ ਪੱਟ ਜਾਏਗਾ ਤੇ ਆਪਾਂ ਖਰਚਾ ਦੇ ਕੇ ਤੋਰਾਂਗੇ ਬੰਦਿਆਂ ਨੂੰ। ਠੀਕ ਆ। ਠੰਡੀ ਸੀਲ ਦੀ ਆਪਣੀ ਗਰੰਟੀ ਆ, ਜਾਨੀ ਚਵਾਈ ਚੂ ਵੀ ਜਮਾਂ ਓਕੇ ਆ ਬਈ। ਠੀਕ ਆ ਦੋਸਤੋ, ਤੋਕੜ ਗੱਬਣ ਤੋਹਫਾ ਹੀ ਆ, ਚੈੱਕ ਪਾਸ ਬਾਈ ਵੱਲੋਂ ਹੈਗੀ ਆ, ਆ ਕੇ ਤੁਸੀਂ ਚੈੱਕ ਕਰਾ ਲਓ, ਭਾਵੇਂ ਡਾਕਟਰ ਨਾਲ ਲਿਓ ਭਾਵੇਂ ਇੱਥੇ ਲੈ ਲਿਓ, ਤਸੱਲੀ ਕਰਕੇ ਲਿਓ। ਦੁੱਧ ਵੀ ਭਾਵੇਂ 2 ਟਾਈਮ ਚਵਾਈ ਕਰ ਲਓ। ਇੱਕ ਸਿਸਟਮ ਹੋਰ ਆ ਆਪਣੇ ਕੋਲੇ ਨਾ, ਗਾਈਆਂ ਦਾ ਘਰ ਦਾ ਦੇਸੀ ਘਿਓ ਹੁੰਦਾ। ਠੀਕ ਆ। ਜੇ ਕਿਸੇ ਬੰਦੇ ਨੇ ਲੈਣਾ ਹੋਵੇ ਆਪਣੇ ਨਾਲ ਕੰਟੈਕਟ ਕਰ ਸਕਦਾ। ਅੱਛਾ, ਦੇਸੀ ਘਿਓ? ਦੇਸੀ ਘਿਓ ਆਪਣੇ ਕੋਲੇ ਗਾਈਆਂ ਦਾ ਆਪਦਾ ਘਰ ਦਾ ਹੁੰਦਾ। ਠੀਕ ਆ, ਸਹੀ ਆ। ਤੇ ਇਹਦਾ ਹੁਣ ਦੁੱਧ ਕਿਵੇਂ ਬਈ? ਇਹਦਾ ਦੁੱਧ ਬਈ ਪੂਰਾ ਸੰਘਣਾ ਮਹਿੰਗਾ ਅਰਗਾ। ਅਸੀਂ ਆਪ ਉਹਨੂੰ ਮਤਲਬ ਵੀ ਹੁਣ ਪਹਿਲਾਂ ਤੇਰੇ ਸਾਹਮਣੇ ਚਵਾਈ ਕਰਕੇ ਹਟੇ, ਦੂਜੀਆਂ ਗਈਆਂ ਦੁੱਧ ਚੋ ਕੇ ਭੇਜਤਾ, ਇਹਦਾ ਚੋ ਕੇ ਘਰੇ ਰੱਖ ਲਿਆ। ਅੱਛਾ, ਇਹਦਾ ਚੋ ਕੇ ਘਰੇ ਰੱਖ। ਹਾਂ। ਤੇ ਇਹਦਾ ਬਈ ਮੁੱਲ ਫਿਰ ਕੀ ਰਹਿਣਾ ਲਗਾ? ਮੁੱਲ ਬਾਈ ਇਹਦਾ 31,000 ਰੁਪਈਆ ਜੀ, 31,000 ਚ ਛੋਟ ਹੋਊਗੀ ਬਸ। ਠੀਕ ਆ। ਹਾਂਜੀ ਦੋਸਤੋ, ਮੁੱਲ ਬਾਈ ਨੇ 31,000 ਕਰਤਾ, ਮਾਣ ਤਾਂ ਤੁਹਾਡਾ ਹੋ ਜਾਊਗਾ। ਤੋਕੜ ਗੱਬਣ ਵੀ ਆ, ਅਗਲੇ ਸੂਏ ਵਾਸਤੇ ਪਾਲ ਕੇ ਜੇ ਕਿਨੇ ਘਰੇ ਰੱਖਣੀ ਹੈਗਾ, ਵੇਚਣ ਨੂੰ ਵੀ ਚੰਗੀ ਆ, ਤੇ ਉਹਨਾਂ ਟਾਈਮ ਦੁੱਧ ਵੀ ਪੀ ਸਕਦਾ ਹੈਗਾ। ਜੇ ਕਿਸੇ ਨੂੰ ਦੇਸੀ ਨਸਲ ਪਸੰਦ ਆ, ਆਮ ਤੌਰ ਤੇ ਦੇਸੀ ਨਸਲ ਦਾ ਦੁੱਧ ਵੀ ਚੰਗਾ ਹੁੰਦਾ, ਘਿਓ ਵੀ ਚੰਗਾ ਹੁੰਦਾ ਹੈਗਾ।
ਬਾਕੀ ਪੌਸ਼ਟਿਕ ਤੱਤਾਂ ਵਾਲਾ ਦੁੱਧ ਦਾ ਨੰਬਰ ਸਕਰੀਨ 'ਤੇ ਚੱਲਦਾ ਰਹਿਣਾ ਹੈਗਾ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।